ਹੈਲੋ ਗਾਈਸ, ਗੁੱਡ ਮਾਰਨਿੰਗ। ਅੱਜ ਅਸੀਂ ਚੱਲੇ ਹਾਂ ਮਾਊਂਟ ਫੂਜੀ ਅਤੇ ਮੌਸਮ ਅੱਜ ਮੀਂਹ ਵਾਲਾ ਆ, ਜਾਂਦਿਆਂ ਨੂੰ ਪਤਾ ਨਹੀਂ ਕੀ ਟੱਕਰਨਾ। ਸਾਡੀ ਟਿਕਟ ਵਾ 1:15 ਦੀ ਯਾਰ ਫੂਜੀ ਕਿਊ ਲੈਂਡ, ਉੱਥੇ ਜਾਣੀ ਕਿ ਚੰਡੋਲਾ ਚੰਡਾਲਾ ਇਹ ਵੋ ਆ ਨਾ, ਅਤੇ ਮਾਊਂਟ ਫੂਜੀ ਦਾ ਵਿਊ ਵਧੀਆ ਦੀਦਾ। ਮਾਊਂਟ ਫੂਜੀ ਦੇ ਉੱਤੇ ਇੱਦਾਂ ਮੀਂਹ ਵਾਲਾ ਮੌਸਮ ਆ, ਉਹ ਕਹਿੰਦੇ ਰਿਕਮੈਂਡ ਨਹੀਂ ਕਰਦੇ ਸੀ ਵੀ ਅੱਜ ਜਾਓ ਤੁਸੀਂ, ਅਤੇ ਸਾਨੂੰ ਇਹ ਦਿਨਾਂ ਦੀ ਸ਼ੋਰਟੇਜ ਆ। ਚੱਲ ਮੀਂਹ ਤਾਂ ਮੀਂਹ ਸਹੀ, ਆਪਾਂ ਉਹਦਾ ਜਿਹੜਾ ਵਿਊ ਲੈਣਾ ਉਰੇ ਹੋ ਲੈ ਲਾਂਗੇ, ਹੈ ਨਾ, ਅਤੇ ਰੱਬ ਕਰੇ ਭਲੀ। ਅਤੇ ਹੁਣ ਅਸੀਂ ਇਸ ਟਾਈਮ ਘੁੰਮਦੇ ਸੀ ਜਪਾਨ ਦੀਆਂ ਗਲੀਆਂ 'ਚ, ਠੀਕ ਹੋ ਗਿਆ ਸ਼ਿੰਜੂਕੁ ਸਿਟੀ। ਸਾਡੀ ਟਿਕਟ ਆ ਅਗਾਂਹ 1:15 ਦੀ, 7 ਟਾਈਮ ਖੁੱਲ੍ਹਾ ਜੀ ਕਾ, ਚਲੋ 10 ਮਿੰਟ ਘੁੰਮੇ ਆਉਂਦੇ ਹਾਂ। ਅੱਛਾ, ਮੈਨੂੰ ਹਲੇ ਵੀ ਵਿੱਚ ਵਿੱਚ ਨਾ ਜਾਣੀ ਕਿ ਬਲੀਵ ਜਿਹਾ ਨਹੀਂ ਹੁੰਦਾ ਆਪਣੇ ਆਪ ਨੂੰ ਕਿ ਮੈਂ ਜਪਾਨ 'ਚ, ਮੈਨੂੰ ਇੱਦਾਂ ਲੱਗਦਾ ਰਹਿੰਦਾ ਕਿ ਮੈਂ ਹੈ ਨਾ ਕੋਈ ਨੈੱਟਫਲਿਕਸ ਦੀ ਵੈੱਬ ਸੀਰੀਜ਼ ਹੀ ਖੜ੍ਹਾਂ। ਜਿੰਨੀਆਂ ਵੈੱਬ ਸੀਰੀਜ਼ਾਂ ਦੇਖੀਆਂ ਮੈਨੂੰ ਇੱਦਾਂ ਲੱਗਦਾ ਨਹੀਂ ਸਾਲੀ ਕਿਸੇ ਨਾ ਕਿਸੇ ਵੈੱਬ ਸੀਰੀਜ਼ ਦੇ ਵਿੱਚ ਮੈਂ, ਕਿਉਂਕਿ ਜਿੰਨੇ ਲੋਕ ਟੱਕਰਦੇ ਆ ਜਿੱਦਾਂ ਟੀਵੀਆਂ ਟੂਵੀਆਂ 'ਚ ਦੇਖੀਆਂ, ਸਾਡੇ ਸਾਰੇ ਉੱਦਾਂ ਦੇ ਹੀ ਆ। ਕੋਈ ਇੱਦਾਂ ਨਹੀਂ ਗਾ ਜਿੱਦਾਂ ਕਿ ਐਕਸਟਰਾ ਮੇਕਅਪ ਕੀਤਾ ਹੁੰਦਾ ਹੈ ਨਾ, ਜਿੱਦਾਂ ਹੁਣ ਸਾਡੇ ਐਕਟਰ ਦੀਆਂ ਦੇਖੋ ਹੋਰ ਤਰ੍ਹਾਂ ਦੀਆਂ, ਬੰਦੇ ਦੇਖੋ ਸਾਰੇ ਹੋਰ ਤਰ੍ਹਾਂ ਦੇ ਓਰੀਜਨਲ 'ਚ, ਇੱਥੇ ਉਹ ਚੀਜ਼ ਨਹੀਂ ਗੀ, ਸਾਰੇ ਇੱਕੋ ਜਿਹੇ ਹੀ ਆ ਜਿੱਦਾਂ ਦੇ ਟੀਵੀ 'ਚ ਦੀਦੇ ਸਾਲੇ ਉੱਦਾਂ ਦੇ ਹੀ ਆ। ਮੈਨੂੰ ਇੱਦਾਂ ਗੱਲ ਦਾ ਯਕੀਨ ਨਹੀਂ ਆਉਂਦਾ ਵੀ ਮੈਂ ਆਏ ਹੈਗਾ ਕਿ ਸਾਲਾ ਕਿਸੇ ਵੈੱਬ ਸੀਰੀਜ਼ 'ਚ ਵੜ ਗਿਆ, ਹੈ ਨਾ। ਬਾਅਦ 'ਚ ਪਤਾ ਲੱਗਿਆ ਮੈਂ ਸੁੱਤਾ ਪਿਆ ਹੀ ਨਾ ਵੈੱਬ ਸੀਰੀਜ਼ ਦੇ ਵਿੱਚ ਸੀਗਾ, ਜਿੱਦਾਂ ਇੱਕ ਵੈੱਬ ਸੀਰੀਜ਼ ਹੈ ਇਹਨਾਂ ਦੀ ਆਲਿਸ, ਉਹਦੇ ਵਿੱਚ ਉਹ ਬੰਦਾ ਸੁੱਤਾ ਪਿਆ ਹੁੰਦਾ, ਉਹ ਸੁੱਤਾ ਪਿਆ ਵੈੱਬ ਕਿ ਸੁਪਨੇ ਦੇ ਵਿੱਚ ਕਿਤੇ ਨਾ ਕੁਛ ਨਾ ਕੁਛ ਕਰ ਲੈਂਦਾ, ਐਂਡ ਸਾਲਾ ਇੱਦਾਂ ਕਿ ਬੰਦਾ ਉੱਠ ਖੜਦਾ। ਇੱਕ ਗੱਲ ਦੀ ਇੱਥੇ ਦੀ ਆ ਯਾਰ, ਸਾਫ਼ ਸਫਾਈ ਵਾਲਾ ਜੁਗਾੜ ਬਹੁਤ ਆ, ਬਹੁਤ ਦੂਰ ਦੂਰ ਚੀਜ਼ ਵਾਲੇ ਸਾਫ਼ ਸਫਾਈ ਨੂੰ ਪਹਿਲੇ ਨੰਬਰ 'ਤੇ, ਡਸਟਬਿਨ ਇਹ ਨਹੀਂ। ਅਸੀਂ ਉਹ ਤੋਂ ਚੋਕਲੇਟ ਲੈ ਲਈ ਸਾਲੇ, ਕਵਰ ਅਸੀਂ ਜੇਬ 'ਚ ਪਾ ਕੇ ਰੱਖੇ ਜਿੰਨਾ ਚਿਰ ਅਸੀਂ 7-11 'ਤੇ ਨਹੀਂ ਪਹੁੰਚੇ। ਓਏ ਬਾਬਾ ਰਸਤਾ ਜੀ, ਮਾਊਂਟ ਫੂਜੀ ਕਿਉਂ ਆਈਲੈਂਡ ਆਏ ਸੀ ਅਤੇ ਪੈਦੀ ਆ ਗਿਆ। ਰਾਈਡਸ ਤਾਂ ਠੀਕ ਆ, ਪਰ ਇਹਦੇ ਪਿੱਛੇ ਨਾ ਜਿਹਦਾ ਵਿਊ ਲੈਣਾ ਸੀਗਾ ਮਾਊਂਟ ਫੂਜੀ ਦਾ, ਰਾਈਡਸ ਦੇ ਬਿਲਕੁਲ ਪਿੱਛੇ ਆ, ਵਾਈਲਡ ਰਾਈਡਸ ਪਿੱਛੇ ਪਹਾੜ ਦੀਦਾ ਮਾਊਂਟ ਫੂਜੀ, ਉਹ ਬਸ ਰੂਇਨਸ ਹੋ ਗਿਆ ਸਾਰਾ ਬਾਰ। ਠੀਕ ਹੈ ਹੀ ਆ, ਜਿਹੜੀ 7-11 ਦਿਖਾਲਦੇ ਹੁੰਦੇ ਆ, ਉਹ 7-11 ਦੇ ਪਿੱਛੇ ਪਰਬਤ ਦੀਦਾ ਉਹ ਆਈ ਵਾਲੀ ਆ। ਚੱਲ ਹੁਣ ਲੈ ਦੇ ਕੇ ਆਇਆ ਕਿ ਇਹਦੇ ਉੱਤੇ ਚੰਡੋਲਾ ਦੇ ਝੂਟੇ ਲੈ ਜਾਵਾਂਗੇ, ਉਹ ਤਾਂ ਰਹਿ ਗਿਆ ਸਾਡੇ ਵਾਲਾ। ਇੱਕ ਯਾਰ ਸਾਲੀ ਇੱਥੇ ਠੰਡ ਵਾ, ਐਵੇਂ ਕਵਾਂ ਲੱਗੀਦਾ ਸੀ ਕਮੀਜ਼ਾਂ ਪਾਈਆਂ ਅੱਧੀਆਂ ਲੈਣਾ। ਹਾਂ ਤੇ ਹਸਤਾਲ ਕਹਿੰਦਾ ਅਸੀਂ ਕਹਿੰਦੇ ਉਹ ਮਗਰ ਮੱਛ ਕਹਿੰਦਾ ਪਿਆ ਜੋ ਸਾਨੂੰ ਨਹੀਂ ਠੰਡ ਲੱਗਦੀ, ਲੋਕੀ ਕੋਟ ਪਾ ਕੇ ਘੁੰਮਦੇ, ਅੱਧੀਆਂ ਵਾਲੀਆਂ ਪਾ ਕੇ ਤੁਰੇ ਹੋਏ। ਚਲੋ ਬਹਿ ਕੇ ਉਹਨੂੰ ਤਾਂ ਦੇ ਦਿਆ, ਕਿੱਦਾਂ ਕਿੱਦਾਂ ਹੁੰਦੀ ਰਾਈਡ ਆਹ ਵਾਲੀ ਲੈਣੀ ਆ, ਵਾਹਵਾ ਉੱਚੀ ਆ। ਮੈਂ ਕਦੀ ਇੱਦਾਂ ਦੀ ਰਾਈਡਸ 'ਤੇ ਗਿਆ ਤਾਂ ਹੈ ਨਹੀਂ, ਦਿਲ ਥਾਮ ਕੇ ਬੈਠ ਜਾਈਏ, ਵਾਹਵਾ। ਇੱਕ ਇਹਨਾਂ ਵੀ ਲੋਕਾਂ ਦੀ ਗੱਲ ਦੇਖੀ ਆ, ਗੁਲਾਬੀ ਰੰਗ ਦੇ ਬੜੇ ਸ਼ੌਕੀਨ ਆ, ਆਹ ਫੁੱਲਾਂ ਵਾਲੀ ਕਾਰ ਖੜੀ ਕੀਤੀ ਉਹ ਰਾਸਤੇ ਦੇ ਗੱਭੇ ਗੁਲਾਬੀ ਰੰਗ ਲਾ ਕੇ ਟਹਿਰ ਰਹਿ। ਅੱਛਾ, ਇੱਕ ਜਿਹੜੀਆਂ ਪੁਰਾਣੀਆਂ ਫਿਲਮਾਂ ਦੇ ਵਿੱਚ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀਆਂ ਗੱਡੀਆਂ ਆਉਂਦੀ ਸੀ, ਉੱਦਾਂ ਦੀਆਂ ਗੱਡੀਆਂ ਬਹੁਤ ਇੱਥੇ ਪੁਰਾਣੇ ਟਾਈਪ ਦੀਆਂ। ਅੱਛਾ, ਕਿਸੇ ਵੀ ਜਪਾਨਰ ਨੂੰ ਦੇਖ ਲਓ ਸਾਲਾ, ਐਂ ਨਹੀਂ ਲੱਗਦਾ ਬਈ ਕਾਲੀ ਆ ਜਾਂ ਕਿੱਦਾਂ, ਜਿੱਦਾਂ ਦੀਆਂ ਟੀਵੀ 'ਚ ਦੇਖੀਆਂ ਨਾ ਸਾਰੀਆਂ ਉੱਦਾਂ ਦੀਆਂ ਹੀ ਆ। ਅਤੇ ਕੱਪੜੇ ਲੀੜੇ ਵਾਲੀ ਦੁਕਾਨ ਦੇਖਦੀ ਸਾਲੀ ਯਾਰ, ਇੱਥੇ ਕੰਮ ਖਰਾਬ ਹੋ ਜਾਣਾ ਇੱਦਾਂ ਤਾਂ। ਕਿਹੜੀ ਫਿਲਮ ਦੇ ਚਿੱਟੀਆਂ ਛਤਰੀਆਂ ਵੇਖਦੀਆਂ, ਮੈਨੂੰ ਲੱਗ ਗਿਆ ਪਤਾ ਸਾਰੀਆਂ ਸਾਲੀਆਂ ਇੱਥੋਂ ਆਉਣੀਆਂ, ਪਰਦੇ ਰੰਗੀਆਂ ਚਤਰੀਆਂ ਜਿਹੜੀਆਂ ਲਈ ਘੁੰਮਦੇ ਆ। ਉਸਤਾ ਜੀ ਅੰਦਰ ਤਾਂ ਆਵੜੇ, ਪਰ ਇੱਧਰਲੇ ਪਾਸੇ ਬੱਦਲ ਵਾ, ਸਾਡਾ ਉਹ ਮਾਊਂਟ ਫੂਜੀ ਵਾਲਾ ਵਿਊ ਜਾਂਦਾ ਲੱਗਿਆ ਜੋ ਅਸਲ 'ਚ ਦੇਖਣ ਆਏ ਨੇ। ਚਲੋ ਹੁਣ ਰਾਈਡਸ ਲੈ ਲੂਗੇ, ਇੱਕ ਇਹਨਾਂ ਦਾ ਇੱਥੇ ਮੰਦਰ ਵਾ ਉਹਦਾ ਦਰਸ਼ਨ ਕਰਕੇ, ਅਤੇ ਫਿਰ ਘਰ ਨੂੰ ਵਾਪਸੀ, ਹੋਰ ਕਿਆ ਕਰਨਾ। ਉਸਤਾ ਜੀ ਜਿਹੜੀ ਰਾਈਡ ਲੈਣ ਲੱਗੇ ਨਾ, ਉਹਦਾ ਗਿਨੀਸ ਬੁੱਕ ਦਾ ਰਿਕਾਰਡ ਆ, ਟਾਲੈਸਟ ਦਾ ਕਿ ਟਾਲੈਸਟ ਰੋਲਰ ਵਾ। ਮੈਂ ਕਿਹਾ ਜੀ ਬੰਬ ਨਿਕਲੂ ਬੰਬ।
ਲਓ ਵੇਸਾ ਜੀ ਇੱਕ ਤਾਂ ਬੂਰ ਲੱਗੀ ਹੋਈ ਸੀ ਠੀਕ ਆ, ਉੱਥੋਂ ਸਾਲੀ ਹਵਾ ਚੱਲਦੀ, ਮੇਰੇ ਵਾਲੇ ਮਗਰ ਬੱਚ ਤਾਂ ਮੌਕ, ਮੈਂ ਤਾਂ ਲੈ ਕੇ ਜੈਕਟ ਪਾ ਲਈ ਠੀਕ ਆ, ਮੇਰੇ ਨਹੀਂ ਸਹਿ ਹੋਈ ਡਾਂਡ ਐਵੇਂ ਸਾਲਾ, ਮੈਂ ਕਿਹਾ ਜੈਕਟ ਨਹੀਂ ਪਾਦੇ ਪਾਦੇ ਐਵੇਂ ਚੌੜ ਕੋੜੇ ਦੇ ਵਿੱਚ ਬੁਖਾਰ ਚੜਾ ਦੇਵਾਂਗੇ ਦੋ ਦਿਨ ਤਿੰਨ, ਨਾਲੇ ਹੋਰ ਰਹਿਣਾ ਤਿੰਨ, ਫਾਇਦਾ ਕੋਈ ਨਹੀਂ ਯਾਰ, ਹੁਣ ਲੱਗੇ ਟਿਕਟ ਲੈਣ, ਇਹਦੀ ਜਾਣਕਾਰੀ ਦਿੰਦਾ ਮੈਂ ਪੂਰੀ, ਆਹ ਰਾਈਡ ਦੀ ਜਾਣਕਾਰੀ ਆ ਠੀਕ, ਲੈਂਥ ਦੀ 2000 ਮੀਟਰ ਆ ਕਰੀਬ ਕਰੀਬ, ਹਾਈਟ ਦੀ 79 ਮੀਟਰ ਆ, ਸਪੀਡ ਦੇ ਚੱਲਣੀ 130 ਦੀ, ਅਤੇ ਜੀ ਫੋਰਸ 3 ਦੀ, ਜੀ ਫੋਰਸ ਹੁੰਦੀ ਆ ਜਦੋਂ ਜਿੱਦਾਂ ਪਾਇਲਟਾਂ ਪੁਜਟਾਂ ਵਾਲਾ ਜਗਾੜ ਆ, ਜਦੋਂ ਕੋਈ ਸਪੀਡ ਦੇ ਉੱਤੇ ਚੀਜ਼ ਚੱਲਦੀ ਆ ਤਾਂ ਸਿਰ ਦੇ ਉੱਤੇ ਵਜਨ ਕਿੰਨਾ ਪੈਂਦਾ। ਓਕੇ ਹੁਣ ਲੱਗੇ ਅਸੀਂ ਲੈਣ ਟਿਕਟ, ਟਿਕਟ ਕਾਊਂਟਰ ਆ ਲੱਗਾ, ਜਪਾਨੀਆਂ ਦੇ ਮੁੰਡੇ ਟਿਕਟਾਂ ਦੇ, ਜਪਾਨੀਆਂ ਦੇ ਮੁੰਡੇ ਖੜ੍ਹੇ ਪਹਿਲੇ ਲੈਂਦੇ ਆ, ਅਤੇ ਹੁਣ ਵਾਰੀ ਹੋਈ ਸਾਡੀ, ਵਿਸਤਾਰ ਜੀ ਟਿਕਟ ਲੈ ਲਈ ਆ, ਲਾਈਨ 'ਚ ਗਏ ਲੱਗ ਗਏ, ਲਾਈਨ ਥੋੜ੍ਹੀ ਜਿਹੀ ਲੰਬੀ ਆ, ਵਿਸਤਾਰ ਜੀ ਮੇਰੇ ਪਿੱਛੇ ਨੇ, ਤੁਹਾਨੂੰ ਦੁਬਾਰਾ ਤੋਂ ਜਾਣਕਾਰੀ ਦਈਏ, ਰੱਬ ਤੇਰਾ ਕਰੇ ਭਲਾ, ਰਾਈਡ ਨੇ ਤਰਾਹ ਕੱਢਣੇ, ਉਸਤਾਦ ਕਹਿੰਦਾ ਫੋਨ ਹੱਥ 'ਚ ਫੜ ਕੇ ਰੱਖੀ, ਮੈਂ ਕਿਹਾ ਮੇਰੇ ਤੋਂ ਨਹੀਂ ਜੀ ਇਹ ਕੰਮ ਹੁੰਦੇ ਹੈ ਤਾਲਾ, 130 ਦੀ ਸਪੀਡ ਦੇ ਫੋਨ ਹੱਥ 'ਚ ਫੜ ਕੇ ਉਹਦਾ ਪਤਾ ਵੀ ਨਹੀਂ ਲੱਗਣਾ ਸੱਜੇ ਨੂੰ, ਸੱਜੇ ਨੂੰ ਗਿਆ ਜੀ ਗੱਬੇ ਨੂੰ ਗਿਆ, ਚਲੋ ਰਾਈਡ ਦੇ ਉੱਤੇ ਬਹਿ ਕੇ ਦੇਖਦੇ ਹੁਣ ਕਿੱਦਾਂ ਦਾ ਲੱਗਦਾ, ਮੈਨੂੰ ਪਤਾ ਲੱਤਾਂ ਦਾ ਕੰਮ ਬਣੀ ਜਾਂ, ਮੈਂ ਕਿਹਾ ਜਿੱਦਾਂ ਦੇ ਕੁੱਤੇ ਕੰਮ ਕੀਤੇ ਜੀ, ਸਾਡੇ ਬੰਦੇ ਇੱਥੇ ਆਪਦੇ ਹੱਥਾਂ ਨਾਲ ਨੂਡਲ ਚੱਲਦੇ, ਇਹ ਚੱਲ ਮੂੰਹ 'ਚ ਪੈਰ ਆਇਆ ਉਸਤਾਦ ਜੀ, ਟੋਟਲ ਟੋਟਲ ਜੋ ਵੀ ਲੈਣਾ ਦੇਣਾ ਪਹਿਲਾਂ ਅਸੀਂ ਵੀਡੀਓ 'ਚ ਦਿਖਾ ਦਿੱਤਾ, ਮੈਂ ਕਿਹਾ ਤਾਂ ਲੈ ਜਾ ਮੈਂ ਅੱਖਾਂ ਦਿਦਾ ਲੜੀਆਂ ਸ਼ਾਲਾ ਆਪਣੀਆਂ, ਹੰਝੂ ਆਇਓ ਅੱਖਾਂ 'ਚ, ਉਹ ਯਾਰ ਰਾਈਡ ਕਿਤੇ ਮੇਰੀਆਂ ਲੱਤਾਂ ਹਲੇ ਵੀ ਹੈ, ਤੁਸੀਂ ਯਕੀਨ ਮੈਂ ਦਿਓ, ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਐਡੀ ਰਾਈਡ ਲਈ, ਇੱਕ ਤਾਂ ਰਾਈਡ ਬਹੁਤ ਜ਼ਿਆਦਾ ਉੱਚੀ ਆ ਠੀਕ ਆ, ਕਿ ਜਿਹੜੀਆਂ ਛੋਟੀਆਂ ਰਾਈਡਾਂ ਹੁੰਦੀਆਂ ਉਹ ਤਾਂ ਬੰਦਾ ਹੌਸਲਾ ਕਰ ਵੀ ਲੈਂਦਾ, ਇੱਕ ਤਾਂ ਇਹਦੇ ਕਰ ਪੈਂਦੇ ਸ਼ਹਿਰ ਪੁੱਤੋਂ ਸਪੀਡ ਹੈ, ਬੰਦਾ ਉੱਪਰ ਨੂੰ ਚੱਕ ਆਉਂਦਾ, ਮੈਂ ਕਿਹਾ ਲੈ ਹੁਣ ਕਿਸੇ ਪੀਲ ਪਾਵੇ 'ਚ ਬੱਚੇ, ਹੁਣ ਕਿਸੇ ਪੀਲ ਆਪਣੇ ਲੱਤਾਂ ਉੱਪਰ ਲੱਤਾਂ ਉੱਪਰ ਚੱਲਦੀ ਆ, ਬੰਦਾ ਕਹਿੰਦਾ ਹੁਣ ਡਿੱਪ ਅੱਖਾਂ ਚੱਲਦੇ ਵੀ ਸਾਡੇ ਹੰਝੂ ਆ, ਮੈਂ ਕਿਹਾ ਇਹਨਾਂ ਲਾ ਕੇ ਵੀਡੀਓ ਬਣਾ, ਇਟ ਵਾਜ਼ ਅ ਫਨ। ਓਕੇ ਹੁਣ ਇੱਦਾਂ ਮਾਊਂਟ ਫੂਜੀ ਤਾਂ ਦਿਸਿਆ ਨਹੀਂ ਜੋ ਅਸੀਂ ਦੇਖਣ ਆਏ ਸੀ ਠੀਕ ਆ, ਫੋਨ ਉਹਨਾਂ ਨੇ ਜਮ੍ਹਾਂ ਕਰਾ ਲਿਆ ਸੀ ਕਿ ਰਾਈਡ ਇੰਨੀ ਫਾਸਟ ਆ, ਸਾਰੀ ਬਿਲੋਂਗਿੰਗਸ ਘੜੀ ਕੜਾ ਜੋ ਵੀ ਅਸੀਂ ਪਾਇਆ ਸੀ ਉਹ ਸਾਰਾ ਕੁਝ ਲਹਾ ਦਿੱਤਾ ਸੀ, ਉਹਨਾਂ ਨੇ ਵਧੀਆ ਕੀਤਾ ਲਖਾ ਦਿੱਤਾ ਸੀ, ਨਹੀਂ ਤਾਂ ਡੈਪਾ ਸੀ ਰਾਹ 'ਚ ਸਾਰਾ ਕੁਝ। ਓਕੇ ਬਾਏ ਬਾਏ।